Welcome to Champions of Canada. Champions of Canada is a program where we interview real life champions. These are champions who have really achieved things for Canada. What says Amarjeet? Wonderful. Yes, so looking forward to see our guest. And today's guest, we are shooting as Sardar Baltej Singh Dhillon, a wonderful person, a great RCMP officer. ਤੁਹਾਡਾ ਸਵਾਗਤ ਹੈ ਬਲਤੇਜ ਸਿੰਘ ਜੀ ਬਹੁਤ ਸਾਡੇ ਚੈਂਪੀਅਨਸ ਆਫ ਕੈਨੇਡਾ ਦੇ ਵਿੱਚ। ਤੇ ਅੱਜ ਅਸੀਂ ਤੁਹਾਡੇ ਤੋਂ ਸੁਣਨਾ ਚਾਹਾਂਗੇ ਤੁਹਾਡੀ ਸ਼ੁਰੂਆਤ ਜ਼ਿੰਦਗੀ ਤੋਂ ਲੈ ਕੇ ਹੁਣ ਤੱਕ ਦੇ ਕਿੱਸੇ, ਉਹ ਜ਼ਿੰਦਗੀ ਦਾ ਸਫ਼ਰ, ਹਿੰਦੀ ਪੰਜਾਬੀ ਵਾਲਾ, ਅੰਗਰੇਜ਼ੀ ਵਾਲਾ ਨਹੀਂ। Welcome to our show, Baltej ji. Thank you. You are truly a champion of Canada. We'd like to hear your story through you. Thank you. I very much appreciate this opportunity. ਬਹੁਤ ਆਪ ਜੀ ਦਾ ਧੰਨਵਾਦ ਜਿਨ੍ਹਾਂ ਕਿ ਇੱਥੇ ਤੁਸੀਂ ਆਏ ਹੋ ਤੇ ਜੋ ਸਾਡੀ ਛੋਟੀ ਜਿਹੀ ਕਹਾਣੀ ਹੈ ਉਹਦੇ ਬਾਰੇ ਤੁਸੀਂ ਸੁਣਨਾ ਚਾਹੋਗੇ। ਕਹਾਣੀ ਛੋਟੀ ਜਿਹੀ ਨਹੀਂ, ਸਟਰਗਲ ਤੇ ਫਿਰ ਕਹਿੰਦੇ ਕਿ ਪਰੇਸ਼ਾਨੀ ਦਾ ਇੱਕ ਲਮਹਾ ਵੀ ਬਹੁਤ ਵੱਡਾ ਹੋ ਜਾਂਦਾ ਹੈ। ਤੇ ਸਟਰਗਲ ਜਿਹੜਾ ਤੁਸੀਂ ਕੀਤਾ, ਜਿਹੜਾ ਤੁਸੀਂ ਲੋਕਾਂ ਦੇ ਲਈ ਇੱਕ ਮਾਈਲਸਟੋਨ ਸਾਬਤ ਕਰਤਾ, ਲੋਕਾਂ ਨੂੰ ਇੱਕ ਇੰਸਪੀਰੇਸ਼ਨ ਤੁਸੀਂ ਬਣ ਗਏ ਸਾਡੇ ਬੱਚਿਆਂ ਲਈ, ਸਾਡੀ ਆਉਣ ਵਾਲੀ ਪੀੜ੍ਹੀ ਲਈ, ਉਹ ਤੁਸੀਂ ਪਲੀਜ਼ ਸਾਡੇ ਨਾਲ ਸਾਂਝਾ। And the most beautiful aspect about your story, it's like the 1983 World Cup, where Kapil Dev goes for that catch, and nobody thought he's going to take it. Right. So I would feel that that's some sort of a simile. You understand what I'm trying to say? I understand. Yes. ਨਹੀਂ, ਥੈਂਕ ਯੂ। ਇਹ ਜੋ ਵੀ ਜ਼ਿੰਦਗੀ ਹੈ, ਜੋ ਵੀ ਸਾਹਸ ਬਖਸ਼ੇ ਨੇ, ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਉਹ ਗੁਰੂ ਮਹਾਰਾਜ, ਉਸ ਅਕਾਲ ਪੁਰਖ ਦਾ ਧੰਨਵਾਦ, ਸ਼ੁਕਰੀਆ, ਜਿਨ੍ਹਾਂ ਦੇ ਰਾਹੀਂ, ਉਹਨਾਂ ਦੀ ਕਿਰਪਾ ਦੇ ਮਿਹਰ ਦੇ ਰਾਹੀਂ ਜੋ ਵੀ ਅੱਜ ਸਾਡੇ ਕੋਲ ਹੈ, ਜੋ ਵੀ ਕੀਤਾ ਹੈਗਾ, ਉਹਨਾਂ ਦੀ ਮਿਹਰਬਾਨੀ ਦੇ ਨਾਲ, ਉਹਨਾਂ ਦੀ ਅਸੀਸ ਦੇ ਨਾਲ। ਸੋ ਇਹ ਜੋ ਪਹਿਲਾਂ ਤੋਂ ਸਿੱਖਿਆ ਮਿਲੀ ਹੈਗੀ ਹੈ, ਮਾਪਿਆਂ ਤੋਂ ਮਿਲੀ ਹੈਗੀ ਹੈ। ਸਾਡੇ ਮਾਤਾ ਪਿਤਾ ਮਲੇਸ਼ੀਆ ਦੇ ਵਿੱਚ ਉਹਨਾਂ ਨੇ ਉੱਥੇ ਆਪਣੀ ਰਹਿਣ ਵਾਈ ਉੱਥੇ ਬਣਾਈ ਤੇ ਪਿਤਾ ਜੀ ਜਿੰਨੀ ਸੋਚ ਸੀ, ਜਿੰਨੀ ਤਿਸੁਰਤ ਸੀਗੀ, ਜਿੰਨਾ ਕਿ ਸਾਨੂੰ ਪਤਾ ਲੱਗਿਆ, ਜਿੰਨਾ ਕਿ ਸਮਾਂ ਉਹਨਾਂ ਦੇ ਨਾਲ ਕੱਟਿਆ, ਮੈਂ 16 ਸਾਲਾਂ ਦਾ ਸੀਗਾ ਜਦੋਂ ਸੁਰਗਵਾਸੀ ਹੋ ਗਏ ਸਾਂ। ਉਹ ਥੋੜ੍ਹੇ ਸਮੇਂ ਦੇ ਵਿੱਚ ਜਿੰਨਾ ਕੁ ਮੈਨੂੰ ਉਹਨਾਂ ਦੇ ਬਾਰੇ ਪਤਾ ਲੱਗਿਆ, ਜਿੰਨਾ ਕੁ ਉਹਨਾਂ ਦੇ ਨਾਲ ਸਮਾਂ ਮੈਨੂੰ ਮਿਲਿਆ ਉਹਨਾਂ ਦੇ ਨਾਲ, ਤਾਂ ਉਸ ਸਮੇਂ ਦੇ ਵਿੱਚ ਉਹ ਇੱਕ ਗੁਰਸਿੱਖ ਸਨ ਜੀ, ਤੇ ਉਹਨਾਂ ਦੀ ਇੱਕ ਗੁਰੂ ਨਾਨਕ ਦੇ ਨਾਲ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਉਹਨਾਂ ਦੀ ਲੀ ਲੱਗੀ ਹੋਈ ਸੀ। ਉਹਨਾਂ ਨੇ ਕਿਰਤ ਕਮਾਉਣੀ, ਸੱਚ ਦੇ ਨਾਲ ਉਹ ਜੁੜੇ ਹੁੰਦੇ ਸਨ, ਤੇ ਜਿੱਥੇ ਵੀ ਹੋ ਸਕੇ ਉਹਨਾਂ ਨੇ ਸਾਡਾ ਘੱਟ ਦੇਖਣਾ, ਦੂਸਰਿਆਂ ਦਾ ਜ਼ਿਆਦਾ ਦੇਖਣਾ, ਤੇ ਜਿੱਥੇ ਵੀ ਹੋ ਸਕੇ ਉਹਨਾਂ ਨੇ ਦਾਨ ਦੇਣਾ। ਕਈ ਵਾਰੀ ਸਾਡਾ ਛੋਟਾ ਜਿਹਾ ਘਰ, ਜਿੰਨਾ ਕਿਚਨ ਇੰਨਾ ਕੁ ਸਾਡਾ ਘਰ ਹੁੰਦਾ ਸੀਗਾ,
ਤੇ ਉੱਥੇ ਕੋਈ ਜੇ ਜੇ ਉਹਨਾਂ ਦਾ ਕਿਸੇ ਦਾ ਘਰ ਖਿਸਕਿਆ ਹੋਵੇ ਜਾਂ ਘਰ ਨਾ ਹੋਵੇ ਜਾਂ ਉਹ ਬਾਹਰ ਤੁਰਦੇ ਫਿਰਦੇ ਹੋਣ ਤਾਂ ਉਹਨਾਂ ਨੇ ਘਰ ਨੂੰ ਬੁਲਾ ਲੈਣਾ, ਕੀ ਬਾਤ, ਵੀ ਆਓ ਜੀ ਸਾਡੇ ਕੋਲੇ ਰਹੋ, Beautiful. ਜਿੱਥੇ ਅਸੀਂ ਰੋਟੀ ਖਾਣੀ ਹੈ ਤੁਸੀਂ ਵੀ ਰੋਟੀ ਖਾਓ। ਵਾਹ। ਤੋ ਇੱਕ ਉੱਥੇ ਸਾਡੇ ਨਾਲ ਕਈ ਮਹੀਨੇ ਨਾਲ ਰਹਿ ਗਿਆ ਤੇ ਉਹਨਾਂ ਦੀ ਬਦੌਲਤ ਅਸੀਂ ਦੇਖੋ ਜਦੋਂ ਇੱਦਾਂ ਅਸੀਂ ਕਿਸੇ ਇਨਸਾਨ ਦੀ ਮਦਦ ਕਰਦੇ ਹੈਗੇ ਹਾਂ ਜੀ, ਤਾਂ ਕੋਈ ਪਤਾ ਨਹੀਂ ਮਹਾਰਾਜ ਨੇ ਕੁਦਰਤ ਨੇ ਕਿੱਥੇ ਜਾ ਕੇ ਫਿਰ ਉਹਨਾਂ ਦਾ ਮੇਲ ਮਿਲਾਪ ਹੋਣਾ ਹੈਗਾ। ਤੇ ਉਹੀ ਕੱਲ ਪਰਸੋਂ ਅਸੀਂ ਗੱਲ ਕਰ ਰਹੇ ਸੀਗੇ ਤੇ ਇਹੋ ਜਿਹੇ ਇੱਕ ਸਾਡੇ ਉੱਥੇ ਮਲੇਸ਼ੀਆ ਦੇ ਵਿੱਚ ਸੀ ਸੱਜਣ ਜਿਹੜੇ ਕਿ ਉਹਨਾਂ ਦੀਆਂ ਮੁਸ਼ਕਲਾਂ ਕਰਕੇ ਉਹ ਸਾਡੇ ਨਾਲ ਰਹੇ। ਤਾਂ ਬਹੁਤ ਸਾਲ ਬਾਅਦ ਉਹੀ ਲੜਕਾ ਇੱਥੇ ਕੈਨੇਡਾ ਦੇ ਵਿੱਚ ਆਇਆ ਤਾਂ ਉਹਦੇ ਕਰਕੇ ਮੇਰੇ ਵੱਡੇ ਵੀਰ ਦਾ ਇੱਥੇ ਰਿਸ਼ਤਾ ਹੋਇਆ ਤਾਂ ਉਹਦੇ ਕਰਕੇ ਅਸੀਂ ਇੱਥੇ ਪਹੁੰਚੇ। How beautiful. What a sweet story. ਸੋ ਦੇਖੋ ਇਹ ਜਦੋਂ ਅਸੀਂ ਬਿਨਾਂ ਕੋਈ ਸੋਚ ਬਿਨਾਂ ਕੋਈ ਧਿਆਨ ਰੱਖ ਕੇ ਕਿਸੇ ਦੀ ਮਦਦ ਕਰਦੇ ਬਿਨਾਂ ਕਿਸੇ ਫਾਇਦੇ ਦੇ, ਹਾਂ ਬਿਨਾਂ ਫਾਇਦੇ ਦੇ, ਜਿਹਨੂੰ ਅਸੀਂ ਸੇਵਾ ਕਹਿ ਦਿੰਦੇ ਹਾਂ ਤੇ ਅਸੀਂ ਬਹੁਤ ਸਾਰੀਆਂ ਚੀਜ਼ਾਂ ਨੂੰ ਸੇਵਾ ਕਹਿ ਦਿੰਦੇ ਹਾਂ ਪਰ ਸੇਵਾ ਹੁੰਦੀ ਨਹੀਂ ਹੈਗੀ ਅਸਲ ਦੇ ਵਿੱਚ। ਜੋ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈਗੀ ਹੈ ਉਹਦੇ ਹਿਸਾਬ ਦੇ ਨਾਲ ਹਜੇ ਅਸੀਂ ਬਹੁਤ ਦੂਰ ਹੈਗੇ ਹਾਂ ਸੇਵਾ ਦਾ ਜੋ ਅਸੀਂ ਸਾਡੇ ਮਨ ਦੇ ਵਿੱਚ ਸੇਵਾ ਦੀ ਗੱਲ ਹੈਗੀ ਹੈ। ਸੋ ਉੱਥੋਂ ਅਸੀਂ ਉੱਗੇ ਪਲੇ, ਮਾਤਾ ਪਿਤਾ ਦੀ ਸਾਡੇ ਉੱਤੇ ਬਹੁਤ ਬਖਸ਼ਿਸ਼, ਉਹਨਾਂ ਦੀ ਅਸੀਸ ਤੇ ਬਾਕੀ ਉੱਥੇ ਵੱਡੇ ਬਜ਼ੁਰਗ ਸਨ ਜਿਨ੍ਹਾਂ ਨੂੰ ਅਸੀਂ ਉੱਥੇ ਸਾਰੀ ਜੋ ਕਮਿਊਨਿਟੀ ਸੀ ਪੰਜਾਬੀ ਕਮਿਊਨਿਟੀ ਉਹਨਾਂ ਨੂੰ ਪਿਆਰ ਦੇ ਨਾਲ ਬਾਬਾ ਭੌਂਦੂ ਸੱਦਦੇ ਹੁੰਦੇ ਸਨ। ਅੱਛਾ। ਹਾਂਜੀ ਤੇ ਉਹਨਾਂ ਨੇ ਭੌਂਦਣਾ ਬਹੁਤ ਸਾਰੇ ਥਾਵਾਂ ਤੇ ਉਹ ਤੁਰਨਾ ਉਹਨਾਂ ਨੇ ਵੱਡੀ ਉਮਰ ਦੇ ਸੀਗੇ ਤੇ ਜਿੱਥੇ ਜਾਣਾ ਉਹਨਾਂ ਨੇ ਤੁਰ ਕੇ ਜਾਣਾ, ਜਿੱਥੇ ਜਾਣਾ ਉਹਨਾਂ ਨੇ ਤੇਜ਼ੀ ਦੇ ਨਾਲ ਜਾਣਾ ਤੇ ਉਹ ਸਾਡੇ ਪੰਜਾਬੀ ਟੀਚਰ ਹੁੰਦੇ ਸਨ। ਤਾਂ ਉਹਨਾਂ ਦੇ ਵਿੱਚੋਂ ਅਸੀਂ ਬਹੁਤ ਕੁਝ ਸਿੱਖਿਆ। ਅਸੀਂ ਸਿਰਫ ਉਹ ਪੰਜਾਬੀ ਟੀਚਰ ਹੀ ਨਹੀਂ ਸਨ, ਉਹਨਾਂ ਨੇ ਸਾਨੂੰ ਆਰਟ ਸਿਖਾਇਆ, ਉਹਨਾਂ ਨੇ ਸਾਨੂੰ ਗੁਰਬਾਣੀ ਸਿਖਾਈ, ਉਹਨਾਂ ਨੇ ਸਾਨੂੰ ਗੁਰਮੁਖੀ ਸਿਖਾਈ, ਕਿਤੇ ਦੇ ਕਿਤੇ ਸਾਨੂੰ ਉਰਦੂ ਵੀ ਸਿਖਾ ਦਿੱਤੀ ਤੇ ਨਾਲ ਦੀ ਨਾਲ ਉਹਨਾਂ ਨੇ ਸਾਨੂੰ ਸਪੋਰਟਸ ਦੇ ਵਿੱਚ ਵੀ ਲਾ ਦੇਣਾ। ਇੱਕ ਪਾਸੇ ਊੜਾ ਐੜਾ ਈੜੀ ਤਾਂ ਫਿਰ ਕਢਾ ਕੇ ਖੁੱਦੋ ਤੇ ਫਿਰ ਉਹਨਾਂ ਨੇ ਕਢਾਉਣ। ਦੇਖੋ ਉਹਨਾਂ ਦੀ ਸੋਚ ਇਹ ਸੀਗੀ ਕਿ ਬੱਚਿਆਂ ਨੇ ਅੱਧਾ ਘੰਟਾ 45 ਮਿੰਟ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਦਾ ਅਟੈਂਸ਼ਨ ਹੈ ਤੇ ਉਹਦੇ ਵਿੱਚ ਫਿਰ ਜੇ ਅਸੀਂ ਐਕਟੀਵਿਟੀ ਲਾਉਂਦੇ ਹਾਂ ਤਾਂ ਇਹਨਾਂ ਦਾ ਫਿਰ ਰੀਚਾਰਜ ਹੋ ਜਾਂਦਾ ਤੇ ਫਿਰ ਲਿਆਓ ਕਲਾਸਰੂਮ ਦੇ ਵਿੱਚ ਫਿਰ ਉਹਨਾਂ ਨੂੰ ਲਾਓ। ਤਾਂ ਉਹਦੇ ਨਾਲ ਅਸੀਂ 4 5 6 ਘੰਟੇ ਪੰਜਾਬੀ ਸਕੂਲ ਦੇ ਵਿੱਚ ਰਹਿੰਦੇ ਸਾਂ ਤੇ ਅਸੀਂ ਆਪ ਜਾਂਦੇ ਹੁੰਦੇ ਸੀ ਖੁਸ਼ ਹੋ ਕੇ ਕਿਉਂਕਿ ਸਾਨੂੰ ਪਤਾ ਵੀ ਉਦੋਂ ਅਸੀਂ ਖੇਡਣਾ ਵੀ ਹੈ, ਪੇਂਟ ਵੀ ਕਰਨੀ ਹੈ, ਸਿੱਖਣਾ ਵੀ ਹੈਗਾ, ਗੁਰਬਾਣੀ ਵੀ ਪੜ੍ਹਨੀ ਹੈ, ਕੀਰਤਨ ਵੀ ਕਰਨਾ, ਸਾਰਾ ਕੁਝ ਉਹ ਵਿੱਚ ਤੇ ਉਹੋ ਜਿਹਾ ਹੁਣ ਤੱਕ ਅਸੀਂ ਕਿਤੇ ਨਹੀਂ ਦੇਖਿਆ ਹੈਗਾ। ਜਿਹੜਾ ਉਹ ਮਿਸਾਲ ਸੀ ਉਹ ਹੁਣ ਤੱਕ ਨਹੀਂ ਅਸੀਂ ਕਿਤੇ ਦੇਖਿਆ। ਉਹਨਾਂ ਨੇ ਤਾਂ ਸਾਨੂੰ ਜਾਪ ਸਾਹਿਬ ਸਿਖਾ ਕੇ ਗੁਰਦੁਆਰਿਆਂ ਦੇ ਸਟੇਜਾਂ ਦੇ ਉੱਤੇ ਕਢਾ ਕੇ ਮਾਰਸ਼ਲ ਆਰਟਸ ਰਾਹੀਂ ਕਰਾਟੀ ਕਰਾ ਕੇ ਚੱਕਰ ਚਹਨਿਆਰ ਬਰ ਨਜਾਤ ਪਾਤ ਨੇ ਜੇ ਗੁਰੂ ਗੋਬਿੰਦ ਸਿੰਘ ਦੇ ਦਮ ਦਮਾ ਕੇ ਸਾਨੂੰ ਉੱਥੇ ਕਢਾ ਕੇ ਦਿਖਾਉਣਾ ਹੈ ਨਾ। Baltej, I have a question for you. Yes, absolutely. Yours is a unique story that you were the first Mountie who was allowed to wear a turban. Or yes. What was that story? We'd really love to hear it because you may say it a million more times, but we will never get tired of hearing it because it's such a beautiful sojourn that you went through, or a journey, whatever you'd like to call it. Please let us know. No, absolutely. When I first came to Canada, things were very different here. ਇੱਥੇ ਉਸ ਵੇਲੇ ਜੋ ਗੱਲਾਂ ਹੁੰਦੀਆਂ ਸੀਗੀਆਂ 1983. So when we came to Canada, there was a tradition here in Canada that everybody was assimilating. Everybody was trying to look like ਜਿਹੋ ਜਿਹੇ ਦੂਸਰੇ ਨੇ, ਜਿਹੋ ਜਿਹੀ ਇੱਥੋਂ ਦੀ ਕੌਮ ਹੈ ਉਹਨਾਂ ਦੇ ਨਾਲ ਅਸੀਂ ਜੁੜੀਏ ਤੇ ਉਹਨਾਂ ਦੇ ਵਰਗੇ ਲੱਗੀਏ ਕਿਉਂਕਿ ਕਾਫੀ ਪ੍ਰਭਾਵ ਸੀ ਇੱਥੇ, ਕਾਫੀ ਉਹਨਾਂ ਦਾ ਜ਼ੋਰ ਸੀਗਾ ਤੇ ਕਾਫੀ ਇੱਥੇ ਹਮਲੇ ਵੀ ਹੁੰਦੇ ਸੀਗੇ, ਆਪਣੇ ਅਸੌਲਟ ਵੀ ਹੁੰਦੇ ਸੀਗੇ, ਰੇਸਿਜ਼ਮ ਕਾਫੀ ਜ਼ਿਆਦਾ ਸੀਗਾ. So there was a lot of things that were going on at the time. So when I arrived, one of the things that was put to me was, when are you cutting your hair? ਹੈ ਨਾ ਵੀ ਤੁਸੀਂ ਕਦੋਂ ਜਾਣਾ ਹੈਗਾ ਨਾ ਤੇ and I asked, ਮੈਂ ਕਿਹਾ ਕੀ ਗੱਲ ਕਿਉਂ? ਕਹਿੰਦੇ ਵੀ ਜੇ ਤੁਸੀਂ ਆਪਣੇ ਵਾਲ ਨਹੀਂ ਕਟਾਏ ਨਾ ਤਾਂ ਬਹੁਤ ਮੁਸ਼ਕਿਲਾਂ ਹੋਣਗੀਆਂ. It'll be very difficult for you in school. There's not very many of us and it's going to be very challenging. Just because of your looks. Just because of the looks, right? And at that time, it was commonplace to get eggs thrown at your house. Paki, Hindu, kind of words painted on your house. Cars scratched. If somebody saw you going to they'll scratch your car. Paki, go home. That sort of thing,
My first day in school, I got a sticker on my back. At the end of the day, I found the sticker and it said, Hindu go home. Right? Okay. So that kind of stuff happened constantly there. But ਉਹ ਜੋ ਸਿੱਖਿਆ ਮਿਲੀ ਹੋਈ ਸੀ ਪਿਤਾ ਜੀ ਤੋਂ ਬਾਬਾ ਜੀ ਤੋਂ, it was that reason that I said, ਨਹੀਂ ਮੈਂ ਤਾਂ ਜਵਾਨ ਦੇ ਕੇ ਆਇਆ ਹੈਗਾ ਪਿਤਾ ਜੀ ਨੂੰ ਵੀ I'm not going to cut my hair. Oh, so you had promised your father? I did, yes. And what was the promise? The promise was that I will keep my identity. Okay, beautiful. ਤੇ ਉਹਨਾਂ ਨੇ ਕਿਹਾ ਸੀ ਪੁੱਤਰ ਵੀ ਜੋ ਕੁਝ ਵੀ ਹੋ ਜਾਵੇ ਆਪਣੀ ਸਿੱਖੀ ਨਹੀਂ ਕੁਰਬਾਨ ਕਰਨੀ ਹੈਗੀ, ਆਪਣੇ ਵਾਲਾਂ ਦਾ ਵਾਲ ਨਹੀਂ ਕਰਾਉਣਾ ਜੀ। So that was one of the last few conversations that I had with my father before he passed away. So that was still here. ਮੈਂ ਕਿਹਾ ਇੱਥੇ ਆ ਕੇ ਅਸੀਂ ਕਿਸੇ ਨੂੰ ਜਾਣਦੇ ਨਹੀਂ ਸੀਗੇ, ਪਰ ਸਿਰਫ ਉਹ ਜੋ ਪਿਆਰ ਮੋਹ ਆਪਣੇ ਪਿਤਾ ਜੀ ਦੇ ਨਾਲ ਉਹਦੇ ਕਰਕੇ ਉਹ ਜਵਾਬ ਖੜਕ ਦੇਣੇ ਬਾਹਰ ਡਿੱਗਿਆ ਜਦੋਂ ਕਿਸੇ ਨੇ ਪੁੱਛਿਆ ਵੀ ਕਦੋਂ, ਮੈਂ ਨਹੀਂ, ਪਿਤਾ ਜੀ ਕਹਿੰਦੇ ਨਹੀਂ ਕੱਟਣੇ, ਮੈਂ ਨਹੀਂ ਕੱਟਣੇ ਹੈਗੇ। ਸੋ ਦੈਟ ਸਟਾਰਟਡ ਇਟ, ਕਿਉਂਕਿ ਜੇ ਉਹ ਦਿਨ ਇਹ ਗੱਲ ਨਾ ਹੁੰਦੀ ਦਿਲ ਦੇ ਵਿੱਚ, ਦਿਮਾਗ ਦੇ ਵਿੱਚ, ਉਹ ਪ੍ਰੈਕਟਿਸ ਨਾ ਹੋਈ ਹੁੰਦੀ ਤਾਂ ਅੱਜ ਤੁਸੀਂ ਮੇਰੇ ਨਾਲ ਕਿਉਂ ਗੱਲਾਂ ਕਰਨੀਆਂ ਸੀਗੀਆਂ? No, I'm sure even if you wouldn't have been a cop, the beautiful person that you are, we still would have been. ਇੱਕ ਮੈਂ ਕਈ ਵਾਰੀ ਸੋਚਦਾ ਸੀ, ਜਿੱਦਾਂ ਬਚਪਨ 'ਚ ਬੰਦੇ ਦੇ ਆਪਣੇ ਅਲੱਗ ਖਿਆਲ ਹੁੰਦੇ ਆ। ਮੈਂ ਕਦੇ ਨਹੀਂ ਸੋਚਿਆ ਸੀ ਕਿ ਮੈਂ ਤਬਲਾ ਪਲੇਅਰ ਹੋਣਾ। ਜੀ ਠੀਕ ਹੈ, ਮੇਰਾ ਸੀਗਾ ਵੀ ਪੜ੍ਹ ਕੇ ਕਿਸੇ ਐਡਮਿਨਿਸਟ੍ਰੇਸ਼ਨ ਸਰਵਿਸ ਦੇ ਵਿੱਚ ਮੈਂ ਜਾਣਾ, ਪਰ ਹਾਲਾਤ ਮੈਨੂੰ ਤਬਲਾ ਪਲੇ ਕਰਨ ਵੇਲੇ ਜਾਂ ਇੰਟਰਨੈਸ਼ਨਲੀ ਵਜਾਉਣ ਦੇ ਮਤਲਬ ਉਹ ਤੱਕਦੇ ਚਲੇ ਗਏ ਤੇ ਮੈਂ ਤਬਲਾ ਪਲੇਅਰ ਬਣਿਆ। And we're grateful for it. ਸੋ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਕਿ ਵੀ ਤੁਸੀਂ ਕਦੇ ਸੋਚਿਆ ਸੀਗਾ ਬਚਪਨ ਦੇ ਵਿੱਚ, ਕਦੇ ਖਿਆਲ ਆਇਆ ਕਿ ਵੀ ਤੁਸੀਂ ਜਾ ਕੇ ਪੁਲਿਸ ਆਫੀਸਰ ਬਣਨਾ ਹੈਗਾ? ਨਹੀਂ, ਜਾਂ ਤੁਹਾਨੂੰ ਹਾਲਾਤ ਨੇ ਇਸ ਪਾਸੇ ਮੋੜਤਾ? ਹਾਂਜੀ, ਇਹ ਤਾਂ ਕੋਈ ਸੋਚ ਹੀ ਨਹੀਂ ਸੀਗੀ ਦਿਮਾਗ ਦੇ ਵਿੱਚ। ਸੋਚ ਤਾਂ ਇਹ ਸੀਗੀ ਵੀ ਅਸੀਂ ਵਕੀਲ ਬਣਨਾ ਹੈਗਾ। ਹਾਂਜੀ, ਨਵੀਨ ਹੁਣੇ ਵਾਂਗੂ ਅਸੀਂ ਵਕੀਲ ਬਣਨਾ ਸੀਗਾ। ਕਿ ਉਹ ਪਹਿਲਾਂ ਸਕੂਲ ਦੇ ਵਿੱਚ, ਹਾਈ ਸਕੂਲ ਦੇ ਵਿੱਚ ਵੀ, ਕਾਲਜ ਦੇ ਵਿੱਚ ਵੀ ਇਹੀ ਸੋਚ ਸੀਗੀ। ਫਿਰ ਯੂਨੀਵਰਸਿਟੀ ਵਾਸਤੇ ਤਿਆਰੀ ਕਰਨੀ ਸੀਗੀ ਸੀ ਲਾਅ ਸਕੂਲ ਲਈ, ਅਤੇ ਉੱਥੇ ਫਿਰ ਪ੍ਰੋਫੈਸਰ ਨੇ ਸਾਨੂੰ ਇਹ ਨਸੀਹਤ ਦਿੱਤੀ ਕਿ ਦੇਖ ਤੁਸੀਂ ਜਾਣਾ ਹੈਗਾ ਯੂਨੀਵਰਸਿਟੀ, ਲਾਅ ਸਕੂਲ ਜਾਣਾ ਹੈਗਾ, ਅਤੇ ਯੂ ਨੀਡ ਟੂ ਬੀ ਕੰਪੈਟੀਟਿਵ, ਯੂ ਨੀਡ ਟੂ ਬਿਲਡ ਯੋਰ ਰੈਜ਼ੂਮੇ so that you shine amongst the other 300, 400, 500 people that are going to be applying, ਕਿਉਂਕਿ ਸੀਟਾਂ ਥੋੜ੍ਹੀਆਂ ਸੀਗੀਆਂ। So ਉਹ ਕਹਿੰਦੇ ਵੀ the best way to do that is go volunteer. Go volunteer with law enforcement, go do some work with the police. Just to get experience. Get that experience, get that reference. And then also to be able to build in your resume that you have done this community work, so that there's, additional information other than just your grades. So with this, I'd like to ask you, what is the message that you give to the children and the kids who are growing up in our community, in all the communities, that how important is volunteering? Critical. There's I would say that if you want to be successful in life, one of the absolute elements that you must have in your life is volunteer work. Without it, success is not guaranteed. In my view, that if you haven't done any volunteer work, I have hired a number of people in my work. One of the things that I look for is, where have you volunteered? What have you given back to the community, to the society? Hanji. And because that is also a reference point, ਕਿਉਂਕਿ ਜਦੋਂ ਅਸੀਂ ਉਹ volunteer supervisor ਨੂੰ ਫੋਨ ਕਰਦੇ ਹੈਗੇ, ਪਤਾ ਕਰਦੇ ਹੈਗੇ ਵੀ what type of volunteers, ਕਿਉਂਕਿ ਉਹਦੇ ਵਿੱਚ you are just giving of yourself. There's no money coming, there's nothing, it's just there to serve. So it is very important. It teaches you values, it teaches you principles, it connects you with the community. And it allows you to have a civic duty, and understand that part, which is important in any work that you do. So to your question, I think it's imperative, absolutely important. ਤੁਸੀਂ ਬਹੁਤ ਸੋਹਣਾ ਕੀਰਤਨ ਵੀ ਕਰਦੇ ਹੋ। ਹਾਂਜੀ। ਤੇ RCMP ਦੀ ਹਿਸਟਰੀ ਦੇ ਵਿੱਚ ਤੁਹਾਡਾ ਬੜਾ ਖੂਬਸੂਰਤ ਨਾਮ ਹੈਗਾ ਤੁਹਾਡੇ ਕੰਮ ਦੇ ਕਰਕੇ ਜੀ। ਤੇ ਮੈਂ ਕਈ ਵਾਰ ਸੋਚਦਾ ਬਈ, ਤੇ ਪਰਿਵਾਰ ਵੀ ਜੀ, ਤੇ ਪਰਿਵਾਰ, ਕੀਰਤਨ ਤੇ RCMP ਦੀ ਡਿਊਟੀ, ਕਦੇ ਤੁਹਾਨੂੰ ਇੱਦਾਂ ਲੱਗਿਆ ਵੀ ਤੁਸੀਂ RCMP ਦੀ ਡਿਊਟੀ ਕਰ ਰਹੇ ਹੋ ਤੇ ਜਿਹੜਾ ਕੀਰਤਨ ਕਰਨ ਦਾ ਜਾਂ ਕੀਰਤਨੀ ਦਾ ਜਿਹੜਾ ਸੌਫਟਨੈਸ ਹੈਗੀ ਹੈ, ਜਿਹੜੀ ਹੰਬਲਨੈਸ ਹੈਗੀ, ਜਿਹੜਾ ਪਿਆਰ ਹੈਗਾ, ਉਹ ਉੱਥੇ ਕਿਤੇ ਅੜਿੱਕਾ ਬਣਦੀ ਹੋਵੇ ਤੁਹਾਡੇ ਉਸ ਡਿਊਟੀ ਦੇ ਵਿੱਚ, ਜਾਂ ਤੁਸੀਂ ਕੀਰਤਨ ਕਰ ਰਹੇ ਹੋ ਤੇ ਉਹ RCMP ਆਫੀਸਰ ਤੁਹਾਡੇ ਵਿੱਚ ਵੜ ਗਿਆ ਹੋਵੇ ਤੇ ਤੁਸੀਂ ਉਸ ਤਰੀਕੇ ਨਾਲ ਉਹਨੂੰ ਐਕਸਪਲੇਨ ਕੀਤਾ? So I think what he's trying to say is the dichotomy. ਉਹ ਤਾਲਮੇਲ ਕਿੱਦਾਂ ਕੀ ਹੈਗਾ, ਉਹਦੇ ਬਾਰੇ ਤੁਸੀਂ ਥੋੜਾ ਜਿਹਾ? ਹਾਂਜੀ, the interesting part is there is no dichotomy. There's actually a lot of intersectionality. Yeah. ਤੇ ਕਿਉਂਕਿ
ਸਾਨੂੰ ਸੰਤ ਸਿਪਾਹੀ ਬਣਾਇਆ ਹੈਗਾ। ਉਹੀ ਮੈਂ ਆਉਣਾ ਸੀਗਾ ਜੀ। ਸਾਨੂੰ ਸੰਤ ਸਿਪਾਹੀ ਬਣਾਇਆ ਹੈਗਾ ਤੇ ਸੰਤ ਸਿਪਾਹੀ ਦੇ ਵਿੱਚ ਇਹ ਐਬਸੋਲੂਟਲੀ ਫਿਟ ਹੈਗੀ ਹੈ। ਤੇ ਇਹ ਜਿਹੜਾ ਕੰਮ ਕਰਨਾ ਹੁੰਦਾ ਹੈਗਾ ਪੁਲਿਸ ਦੇ ਵਿੱਚ, ਮਿਲਟਰੀ ਦੇ ਵਿੱਚ, ਆਰਮ ਫੋਰਸਿਸ ਦੇ ਵਿੱਚ, ਜਿੱਥੇ ਸਖਤੀ ਦੀ ਲੋੜ ਪੈਂਦੀ ਹੈਗੀ ਹੈ, ਉੱਥੇ ਜੇ ਤੁਹਾਡੇ ਪਾਸ ਨਿਮਰਤਾ ਨਹੀਂ ਤਾਂ ਨਰਮ ਨਹੀਂ ਹੈਗਾ ਤਾਂ ਉਹ ਸਖਤੀ ਜਿਹੜੀ ਹੈਗੀ ਆ ਉਹ ਦੋਸ਼ ਪਹੁੰਚਾਉਂਦੀ ਹੈਗੀ ਹੈ। ਤੇ ਜਿਹਦੇ ਕੋਲੇ ਉਹ ਨਿਮਰਤਾ ਹੈਗੀ ਹੈ, ਜਿਹਦੇ ਕੋਲੇ ਨਾਮ ਹੈਗਾ, ਉਹ ਸਖਤੀ ਦੇ ਨਾਲ ਉਹ ਸੇਫਟੀ ਵਧਾਉਂਦੇ ਹੈਗੇ ਨੇ। ਉਹ ਜਿਹੜਾ ਕੰਮ ਹੁੰਦਾ ਹੈਗਾ ਉਹ ਪੂਰੀ ਤਰ੍ਹਾਂ ਕਰਦੇ ਹੈਗੇ ਨੇ, ਕਿਉਂਕਿ ਜਿਹੜਾ ਤੁਹਾਡੇ ਸਾਹਮਣੇ ਬੈਠਾ ਹੈਗਾ ਉਹਦੀ ਉਹ ਇੱਕ ਸਮੇਂ ਦੀ ਕਹਾਣੀ ਨਹੀਂ ਹੈਗੀ। ਜੋ ਵੀ ਉਹਨਾਂ ਨੇ ਗਲਤੀ ਕੀਤੀ ਹੈਗੀ ਹੈ, ਜੋ ਵੀ ਉਹਨਾਂ ਨੇ ਕੀਤਾ ਹੈਗਾ, ਖੂਨ ਹੋ ਗਿਆ, ਡਰੱਗ ਹੋ ਗਿਆ, ਹਾਂਜੀ, ਉਹਦੇ ਪਿੱਛੇ ਬਹੁਤ ਕੁਛ ਹੈਗਾ। ਉਹੀ ਗੱਲ ਨਹੀਂ ਹੈਗੀ। So to understand the rest of it, you must have compassion, you must have kindness. How beautifully you've paraphrased it or given the narrative. Canada all over the world is respected for one particular thing, which cops, lawyers, and the law enforcement is very well versed with. It's called the rule of law. Now, rule of law is something where there's a lot of intersectionality, as you said, between the police and the judiciary. So, I mean, how did you see that in your career? Rule of law is a absolute, right and an absolute, expectation here in this country. And that is why we have a country that, holds the rights of individuals in an absolute form. So my job as a police officer is not to enforce the law, but to uphold the rights of the citizens of this country. So it's a shift. ਇੱਥੋਂ ਦੀ ਪੁਲਿਸ ਜਿਹੜੀ ਹੈਗੀ ਉਹ ਕਾਨੂੰਨ ਨੂੰ ਜਾ ਕੇ ਬਣਾਉਣਾ ਨਹੀਂ ਹੁੰਦਾ ਹੈਗਾ। ਇੱਥੇ ਸਾਡੀ ਜ਼ਿੰਮੇਵਾਰੀ ਇਹ ਹੈਗੀ ਹੈ ਕਿ ਜੋ ਇੱਥੋਂ ਦੇ ਲੋਕ ਨੇ, ਜੋ ਇੱਥੋਂ ਦੀ ਆਬਾਦੀ ਹੈਗੀ ਹੈ, ਜੋ ਇੱਥੋਂ ਦੇ ਸਿਟੀਜ਼ਨ ਹੈਗੇ, ਉਹਨਾਂ ਦੇ ਜੋ ਹੱਕ ਨੇ, ਉਹ ਹੱਕ ਨੂੰ ਅਸੀਂ ਮਜ਼ਬੂਤ ਕਰਨਾ ਹੁੰਦਾ ਹੈ। So it's a different way of thinking. And the other way as well is that why in my experience has been in law enforcement, the RCMP, but I've seen law enforcement in India, in Malaysia, in other countries as well. You have first-hand experience. I have first-hand experience, and it's very different. Yeah, correct. It's very different. In some countries, police departments and police agencies are focused on enforcing laws. That's the last thing that we want to do. Our job is not to enforce the laws. Our job is public safety. Wonderful. And uphold the rights of the individuals and citizens of this country. The only time we need to enforce the law is when the rights and the safety of our citizenry is at risk. That's the only time. Outside of that, our job is to work towards ensuring that we enhance public safety so that we can avoid enforcing laws. Amarjeet, before I come to you, sorry, I'm just interrupting you for 1 second. I'll hand it over to you. Now that you've been in public service or in the law enforcement for 31 odd years, correct me if I'm wrong. Yes. Don't you see yourself as having a bigger role for the community, or maybe you never know, someday elections, how does one know what life has in store for you? So have you ever thought about getting into and extending your services to the public? Yes, of course. I have thought about that, and I've also had different parties that have reached out to me to consider extending my public life and entering into politics and entering into governing. And I'm considering that. I'm absolutely considering that. It is absolutely something that I have as part of my long-term goal and ambition, and for the simple reason that I believe that we can do more in how we enhance public safety. We have issues around gangs and organized crime in this country, and I believe there are ways that we can address those issues, not with more laws, but with greater services around preventative work. I can tell you that in my 31 years, I have yet to meet a parent or a community member who says, I'm very happy that you caught the murderer or caught the person who committed the crime. I have met a lot of people who would be more, interested
in us actually preventing any homicide or crime to occur. Yeah. Because once a homicide occurs, it's not just the person who's been killed that is a victim. The person who killed that person is also now becoming part of the system. Their family, the family of the victim, the family, their extended families, the entire community is victimized by that violence. So my view is that it's not enforcement that is going to help us move forward in addressing the issue of organized crime and gang violence, but rather we need to put more time and effort into prevention strategies and prevention work so that our children never come near any of those types of behaviors or activities, so that we're not having to go pick them up on the side of the street when they've been hurt, injured, or worse still, killed, and or getting a call from the police saying we've arrested your son or daughter because they've been involved in drugs, organized crime, or some sort of violence. So for that purpose, I would be very interested in moving into political life and serving in that area. Great. So before we sum up this all, ਜੀ ਇੱਕ ਕੁਐਸਚਨ ਹੈਗਾ ਹਾਂਜੀ ਕਿ ਇੰਨਾ ਕੁਝ ਤੁਸੀਂ ਆਪਣੀ ਜ਼ਿੰਦਗੀ 'ਚ ਕੀਤਾ, ਵਾਹਿਗੁਰੂ ਇੰਨਾ ਕੁਝ ਕਰਨ ਦੇ ਬਾਵਜੂਦ ਹੁਣ ਜਿਹੜੇ ਇੰਨੇ ਵਧੀਆ ਸਟੇਜ 'ਤੇ ਉਸ ਲੈਵਲ 'ਤੇ ਹਰ ਚੀਜ਼ ਨੂੰ ਤੁਸੀਂ ਲੈ ਕੇ ਗਏ, ਵਾਹਿਗੁਰੂ ਮੈਂ ਇਹ ਪੁੱਛਣਾ ਚਾਹੁੰਦਾ ਕਿ ਵੀ ਤੁਹਾਡੇ ਦਿਲੋਂ ਦਿਮਾਗ 'ਚ ਕਿਤੇ ਖਿਆਲ 'ਚ ਹਾਲੇ ਵੀ ਕੋਈ ਇਹੋ ਜਿਹੀ ਚੀਜ਼ ਹੈਗੀ ਜਿਹੜੀ ਹਾਲੇ ਤੱਕ ਪਬਲਿਕ ਨੂੰ ਨਹੀਂ ਪਤਾ, ਤੁਸੀਂ ਦੱਸਣਾ ਚਾਹੁੰਦੇ ਆ ਪਰ ਤੁਸੀਂ ਹਾਲੇ ਤੱਕ ਦੱਸੀ ਨਹੀਂ ਕਿਸੇ ਨੂੰ, ਤੁਹਾਡਾ ਉਹ ਖਿਆਲ, ਉਹ ਕੋਈ ਗੱਲ, ਉਹ ਕੋਈ ਕੰਮ ਜਿਹੜਾ So what Amarjeet is trying to say is, give your secrets out. Exactly. Give your secrets out. ਉਹ ਤੁਸੀਂ ਸਾਨੂੰ ਦੱਸੋ ਕਿ For the first time, which you haven't told anyone else. Exactly. So ਜਿਹੜਾ ਹਾਲੇ ਤੱਕ ਦੱਸਿਆ ਨਹੀਂ ਗਿਆ, ਕੀਤਾ ਨਹੀਂ ਗਿਆ, ਉਹ ਤੁਸੀਂ ਪਲੀਜ਼ ਸਾਨੂੰ ਦੱਸੋ. I don't know. I'm not sure if I have any secrets. I think, there are some things that we keep as part of our family to protect family. So there's certainly those kinds of things where we've had our struggles, we've had challenges, and we've moved through those. But those are things that are very private and need to stay private. As far as my professional life and in my work that I've done, I don't think so. For some time, people didn't know, just people didn't know that Baltej Singh, the RCMP officer, was also Baltej Singh, the Kirtani, and the Parthi, and so on. So I think that has become now one. Yeah. And ਕਿਉਂਕਿ ਉਹ ਕਈ ਵਾਰੀ ਕੀਰਤਨ ਤੇ ਦੇਖ ਲੈਣਾ, ਮੇਰਾ ਦਾੜਾ ਖੁੱਲਾ ਹੁੰਦਾ ਸੀਗਾ, ਤੇ ਉਹਨਾਂ ਨੇ ਕਹਿਣਾ ਵੀ ਉਹ ਯਾਰ ਤੇਰੇ ਵਰਗਾ ਉਹ ਬਲਤੇਜ ਸਿੰਘ ਵੀ ਤੁਹਾਡੇ ਵਰਗਾ ਹੀ ਲੱਗਦਾ। ਹਾਂਜੀ ਤਾਂ ਕਈ ਵਾਰੀ ਉਹਨਾਂ ਨੇ ਕਹੀ ਜਾਣਾ, ਜਦੋਂ ਮੈਂ ਕਹਿ ਦੇਣਾ ਵੀ ਮੈਂ ਵੀ RCMP ਦੇ ਵਿੱਚ, ਕਹਿੰਦੇ ਤੁਸੀਂ ਉਹ ਬਲਤੇਜ ਸਿੰਘ ਨੂੰ ਜਾਣਦੇ ਹੋ ਜਿਹੜੇ ਪਹਿਲੇ ਸੀਗੇ? ਮੈਂ ਕਿਹਾ ਹਾਂ, ਚੰਗੀ ਤਰ੍ਹਾਂ ਜਾਣਦਾ ਹੈਗਾ ਉਹਨਾਂ ਨੂੰ। What are the three, on a lighter note, what is your favorite Hindi movie? Favorite Hindi movie, I think so far to date, was Sholay. Sholay. Oh my God, we have heard that from so many people. People. And what's your favorite Hindi song? Well, I don't know if it's Punjabi. Hanji. No. Hindi, Punjabi, whatever. And you put me on the spot here. Because that's going to be a secret now. Yeah. I've directed the right question. Yeah. Well, I listen to a lot of Sufi songs. So I listen to a lot of Sufi type of music. And so there's a number of, Atif Aslam is, somebody that I really admire, and any of his songs are great. So, and what sort of food? So no romantic. No. That's a good one. Some of the Sufi songs are very romantic. Another secret is that, Amarjeet. Very romantic. So, एक और question. Food, Malaysian. Malaysian? Malaysian. I love Malaysian too. Love Malaysian. I love Malaysian. What's it called? The pad. Pad Thai. Yeah, Pad Thai. So that's Thai. So that's Thai. Yeah, okay. Yeah, Malaysian food is like laksa, mee goreng, laksa. nasi goreng. Yeah, so all goreng. that. Yeah. Got it. So, ਪਿਤਾ ਜੀ ਤੁਹਾਡੇ ਫਾਦਰ ਸਾਹਿਬ ਤੇ ਉਸਤਾਦ ਸਾਹਿਬ ਜਿਨ੍ਹਾਂ ਤੋਂ ਤੁਸੀਂ ਕਾਫੀ ਕੁਝ ਸਿੱਖਿਆ, ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਇਲਾਵਾ ਇੱਦਾਂ ਦਾ ਕੋਈ ਤੁਹਾਡਾ ਬੰਦਾ ਜਿਹੜਾ ਜਿਉਂਦਾ ਜਾਗਦਾ ਜਿੱਥੋਂ ਤੁਸੀਂ ਬਹੁਤ ਇੰਸਪਾਇਰ ਹੋਏ?
ਜਿਨ੍ਹਾਂ ਤੋਂ ਤੁਸੀਂ ਸਿੱਖਿਆ, ਤੇ ਉਹ ਜਦੋਂ ਵੀ ਜਿੱਦਾਂ ਮੈਂ ਕਾਫੀ ਕੁਛ ਜਦੋਂ ਵੀ ਮੈਂ ਕੋਈ ਗੱਲ ਕਰਦਾ, ਮੈਨੂੰ ਆਪਣੇ ਉਸਤਾਦ ਸਾਹਿਬ ਜਿਨ੍ਹਾਂ ਤੋਂ ਮੈਂ ਸਿੱਖਿਆ ਉਹ ਮੇਰੇ ਸਾਹਮਣੇ ਹੁੰਦੇ ਹੈ ਨਾ, ਉਹਨਾਂ ਦੀ ਆਈਡੀਓਲੋਜੀ ਜਾਂ ਉਹਨਾਂ ਦੇ ਗੱਲ ਕਰਨ ਦਾ ਤਰੀਕਾ ਜਾਂ ਉੱਥੇ ਜੋ ਸਿੱਖਿਆ ਉਹ ਮੈਂ ਟਰਾਈ ਕਰਦਾ ਕਿ ਬਈ ਹਾਂ ਉਸ ਤਰੀਕੇ ਦਾ ਕੁਛ ਹੋਵੇ। ਉਹ ਇੰਸਪੀਰੇਸ਼ਨ ਉਹ ਇਹਨਾਂ ਦੋਵਾਂ ਤਿੰਨਾਂ ਦੇ ਇਲਾਵਾ ਇੱਦਾਂ ਦਾ ਕੋਈ ਬੰਦਾ ਨਹੀਂ। ਕਿਆ ਬਾਤ। ਹੁਣ ਤੱਕ ਮੈਂ ਇਹ ਨਹੀਂ ਕਹਿ ਸਕਦਾ ਹੈਗਾ ਕਿ ਕੋਈ ਵੀ, ਹਾਂ ਟੀਚਰ ਬਹੁਤ ਆਏ ਨੇ, ਉਹਨਾਂ ਤੋਂ ਬਹੁਤ ਕੁਝ ਸਿੱਖਿਆ, ਹਰ ਰੋਜ਼ ਸਿੱਖਦੇ ਹੈਗਾ, ਤੁਹਾਡੇ ਤੋਂ ਸਿੱਖਿਆ ਹੈਗਾ, ਭਾਈ ਸਾਹਿਬ ਤੋਂ ਸਿੱਖਿਆ ਹੈਗਾ, ਬਹੁਤ ਕੁਝ ਸਿੱਖਿਆ ਹੈਗਾ। ਪਰ ਉਹ ਜਿਹੜੇ ਨਮੂਨੇ ਸਨ ਪਿਤਾ ਜੀ ਤੇ ਉਸਤਾਦ ਸਾਹਿਬ ਆਪਣੇ ਬਾਬਾ ਜੀ ਹੁਣੀ ਪੂਰਨ ਸਿੰਘ, ਉਹਨਾਂ ਤੋਂ ਉਹ ਪਹਿਲਾਂ ਹੀ ਜਦੋਂ ਅਸੀਂ ਜ਼ਿੰਦਗੀ ਸ਼ੁਰੂ ਹੋਈ ਉਹਨਾਂ ਨੂੰ ਮਿਲ ਪਏ ਤਾਂ ਉਹ ਤੋਂ ਬਾਅਦ ਫਿਰ ਹੋਰ ਤਾਂ ਸਾਰਾ ਕੁਝ ਫਿਲ ਕਰਕੇ ਚਲੇ ਗਏ। ਹਾਂਜੀ ਸਾਰਾ ਕੁਝ ਫਿਲ ਕਰਕੇ ਚਲੇ ਗਏ। ਤੇ ਫਿਰ ਉਹ ਤੋਂ ਬਾਅਦ ਜਿੰਨੇ ਵੀ ਮਿਲੇ ਹੈਗੇ ਨੇ ਉਹਨਾਂ ਦੇ ਹੱਦ ਤੇ ਨਹੀਂ ਪਹੁੰਚੇ ਹੈਗੇ। ਹਾਂਜੀ, so absolutely I don't think so. I mean, you know, I am grateful for Saroj, the love of my life, my wife. And ਅਸੀਂ ਹੁਣ 33 ਸਾਲ ਹੋ ਗਏ ਸਾਨੂੰ ਵਿਆਹ ਨੂੰ, so she is thank you Congrats. Yes, she's a wonderful person, she's an inspiration for me, she's been with me through thick and thin, and we have learned from each other and grown together. ਕਿਉਂਕਿ ਬਾਹਰ ਦੀ ਤਰੱਕੀ ਦੇ ਲਈ ਘਰ ਦੇ ਵਿੱਚ ਖੁਸ਼ਨੁਮਾ ਮਾਹੌਲ, ਪਰਿਵਾਰਿਕ ਸਥਿਤੀ, ਘਰ ਦੇ ਜਿਹੜੇ ਜੀ ਨੇ ਮੈਂਬਰ ਨੇ ਉਹਨਾਂ ਦੀ ਸਪੋਰਟ ਵੀ ਬਹੁਤ ਜ਼ਰੂਰੀ ਹੁੰਦੀ ਹੈ। ਬੰਦਾ ਬਾਹਰ ਦੀ ਪਰੇਸ਼ਾਨੀ ਚੱਲ ਲੈਂਦਾ, ਘਰ ਦੀ ਪਰੇਸ਼ਾਨੀ ਨਹੀਂ ਚੱਲੀ ਜਾਂਦੀ। ਉਹ ਇੱਥੇ ਟਿਕ ਕਰਦੇ ਰਹਿੰਦੇ ਜਿੰਨਾ ਚਿਰ ਘਰ ਦਾ ਮਾਹੌਲ ਨਾ ਠੀਕ ਹੋਵੇ। ਸੋ ਮੈਂ ਵੀ ਇਹ ਸਮਝਦਾ ਕਿ ਵੀ ਘਰ ਦਾ ਜਿਹੜਾ ਮਾਹੌਲ ਹੈ, ਘਰ ਦੀ ਜਿਹੜੀ ਲਾਈਫ ਹੈਗੀ, ਜੇ ਉਹ ਖੁਸ਼ਨੁਮਾ ਹੈਗੀ ਹੈ, ਵਧੀਆ ਹੈਗੀ ਹੈ, ਉਹ ਕਾਫੀ ਕੁਝ ਸਪੋਰਟ ਕਰਦੀ ਤੁਹਾਨੂੰ ਅੱਗੇ ਵਧਣ ਲਈ। ਤੇ ਉਹਨਾਂ ਨੇ ਤਾਂ ਇੰਨਾ ਜ਼ਿਆਦਾ ਸਪੋਰਟ ਕੀਤਾ ਕਿ ਜਦੋਂ ਮੈਂ ਸ਼ੁਰੂ ਹੋਇਆ RCMP ਦੇ ਵਿੱਚ ਤਾਂ ਉਸ ਵੇਲੇ ਧਮਕੀਆਂ, ਡੈਥ ਥ੍ਰੈਟਸ, you know, all kinds of things. Threats to cop itself? Yeah, 100%. ਉਹ ਤਾਂ ਚਿੱਠੀਆਂ ਆ ਜਾਂਦੀਆਂ ਸੀਗੀਆਂ ਵੀ ਤੁਹਾਡੇ ਨਾਂ ਦੇ ਉੱਤੇ ਇੱਕ ਗੋਲੀ ਦੇ ਉੱਤੇ ਨਾਂ ਲਿਖਿਆ ਹੈਗਾ ਤੇ ਤੁਸੀਂ ਆਓ ਤਾਂ ਅਸੀਂ ਤੁਹਾਨੂੰ ਅਸੀਂ ਦਿਖਾਉਂਦੇ ਹੈਗੇ ਆ, you know, come to such and such a town, ਉੱਥੇ ਤੁਹਾਡੀ ਕਬਰ ਪਹਿਲਾਂ ਹੀ ਬਣਾਈ ਹੈਗੀ ਹੈ, ਰਾਈਟ, ਤੇ ਪਰਿਵਾਰ ਨੂੰ ਲਿਆਉਣ ਦੀ ਲੋੜ ਨਹੀਂ ਹੈਗੀ। ਜੋ ਕਈ ਗੱਲਾਂ ਮੈਂ ਉਹਨਾਂ ਤੋਂ ਲੁਕੋ ਕੇ ਵੀ ਰੱਖੀਆਂ ਸੀਗੀਆਂ ਕਿਉਂਕਿ I mean they, you know, ਕੀ ਕਰ ਲੈਣਗੇ ਉਹਨਾਂ ਤੋਂ ਬਸ ਉਹਨੂੰ ਪਰੇਸ਼ਾਨੀ ਵਧਾਉਣੀ ਹੈਗੀ ਆ। ਬਟ ਅਦਰ ਥਿੰਗਸ ਉਹ ਪੇਪਰਾਂ ਦੇ ਵਿੱਚ ਆ ਜੀ, ਉਹ ਇੱਕ ਵਾਰੀ ਇੱਕ ਗੱਲ ਆ ਗਈ ਕਿ ਉੱਥੇ ਆਪਣੇ ਸ਼ਹਿਰ ਦੇ ਵਿੱਚ ਜਿੱਥੇ ਮੈਂ ਲੱਗਿਆ ਸੀਗਾ $5,000 ਦੀ ਉਹਨਾਂ ਦੇ ਨਾਮ ਲਗਾਇਆ ਸੀਗਾ ਵੀ ਜੋ ਵੀ ਮੇਰੀ ਦਸਤਾਰ There was a bounty on your head. Yes. Oh, there was a bounty of $5,000 on your head. $5,000. Interesting. Right? ਉਹ ਪੇਪਰ ਦੇ ਵਿੱਚ ਆ ਗਈ ਗੱਲ। ਫਿਰ ਇਹਨਾਂ ਨੇ ਪੁੱਛਿਆ ਵੀ what is this all about? ਮੈਂ ਕਿਹਾ ਯਾਰ ਤਾਂ ਚੱਲਦਾ ਹੀ ਰਹਿਣਾ ਹੈਗਾ, ਇਹ ਕੰਮ ਚੱਲਦਾ ਰਹਿਣਾ ਹੈਗਾ, no problem। ਮੈਂ ਕਿਹਾ ਜਿੱਥੇ ਅਸੀਂ ਉਸ ਘਰ ਦੇ ਵਿੱਚੋਂ ਹੈਗੇ ਜਿੱਥੇ ਉਹਨਾਂ ਨੇ 4 ਗਵਾ ਲਏ ਸੀ। ਬਿਲਕੁਲ। ਮੈਂ ਕਿਹਾ ਪਤਾ ਕੀ ਹੈ, ਸਾਡਾ ਤਾਂ ਕੁਝ ਨਹੀਂ ਹੈਗਾ, ਇਹ ਤਾਂ ਹਜੇ ਧਮਕੀ ਹੋਈ ਆਈ ਹੈ, ਕੁਝ ਹੋਇਆ ਤਾਂ ਨਹੀਂ ਹੈਗਾ। ਹਾਂਜੀ, so it's perfectly fine. Then there was many other instances like that as I, you know, went through the RCMP. There was racism, of course. There were also supporters. There were some that they thought that, you know, I was a token. ਵੀ ਇਹਨੂੰ ਹੁਣ ਰੱਖ ਲਿਆ ਹੈਗਾ ਸਿਰਫ ਦਿਖਾਉਣ ਲਈ। So it was ਉਹ ਜਿਹੜਾ pressure ਸੀਗਾ, that was probably the greatest amount of pressure. I think you proved them wrong. Well, that was the effort, that was the work. ਕਿ ਇਹ ਨਾ ਹੋਵੇ ਕਿ you know ਅਖੀਰ ਤੇ ਜਾ ਕੇ ਉਹ ਇਹੀ ਕਹਿਣ ਵੀ ਜਾਂ you know ਇਹਨਾਂ ਨੂੰ ਰੱਖ ਤਾਂ ਲਿਆ ਹੈਗਾ ਪਰ ਇਹ ਨਿਕੰਮੇ ਨੇ, ਵੀ ਇਹਨਾਂ ਨੇ ਕੁਛ ਕੀਤਾ ਤਾਂ ਹੈ ਨਹੀਂ, ਰਾਈਟ। ਕਿਉਂਕਿ ਉਹ ਹੁਣ ਮਾਤਾ ਜੀ ਦੀ ਗੱਲ ਚੇਤੇ ਆ ਗਈ ਕਿ ਮੈਂ ਟ੍ਰੇਨਿੰਗ ਦੇ ਵਿੱਚ ਸੀਗਾ ਤਾਂ ਬੜਾ ਹੀ ਔਖਾ ਦਿਨ ਭਜਾਇਆ ਉਹਨਾਂ ਨੇ, ਸਾਨੂੰ ਲੜਾਇਆ ਵੀ ਉਹਨਾਂ ਨੇ, ਸਵਿਮਿੰਗ ਪੂਲ ਦੇ ਵਿੱਚ ਵੀ ਉਹਨਾਂ ਨੇ ਬੜਾ ਕੁਛ ਕਰਵਾਇਆ ਸਾਡੇ ਕੋਲੋਂ, ਥੱਕੇ ਹੰਬੇ ਹੋਏ ਆਏ ਤੇ 10 ਵਜੇ ਰਾਤ ਨੂੰ ਮੈਨੂੰ ਫੋਨ ਤੇ ਉਹਨਾਂ ਦੇ ਨਾਲ ਗੱਲ ਕਰਨ ਮਿਲਿਆ। ਪਹਿਲਾਂ ਮੈਂ ਆਪਣੇ ਵਾਈਫ ਨਾਲ ਗੱਲ ਕੀਤੀ, ਫਿਰ ਮਾਤਾ ਜੀ ਨਾਲ ਗੱਲ ਕਰਨ ਲੱਗਿਆ ਤਾਂ ਜਦੋਂ ਉਹਨਾਂ ਦੀ ਆਵਾਜ਼ ਆਈ ਤਾਂ ਮੈਂ ਥੋੜਾ ਹਿੱਲ ਗਿਆ ਤਾਂ ਉਹਨਾਂ ਨੇ ਸਮਝ ਲਿਆ ਵੀ ਇਹ ਹੁਣ ਥੋੜਾ ਹਿੱਲਿਆ ਹੋਇਆ ਹੈਗਾ। ਤਾਂ ਉਸ ਵੇਲੇ ਉਹਨਾਂ ਨੇ ਕਿਹਾ ਪੁੱਤਰ ਇਹ ਹੁਣ ਤੇਰੀ ਗੱਲ ਨਹੀਂ ਹੈਗੀ, ਸਾਰੀ ਕੌਮ ਦੀ ਗੱਲ ਹੈ, ਵਾਹ ਡਟ ਕੇ ਰਹਿਣਾ। ਉਹ ਇੱਕ ਜ਼ਿੰਮੇਵਾਰੀ ਤੁਹਾਡੇ ਮੋਢੇ ਤੇ ਰੱਖਦੀ। ਹਾਂ, ਜ਼ਿੰਮੇਵਾਰੀ, ਇਹ ਪੁੱਤਰ ਹੁਣ ਤੇਰੀ ਗੱਲ ਨਹੀਂ ਹੈਗੀ, ਸਾਰੀ ਕੌਮ ਦੀ ਗੱਲ ਹੈਗੀ, ਹੁਣ ਡਟ ਕੇ ਕੰਮ ਕਰਨਾ ਹੈਗਾ, ਹੁਣ ਪਿੱਛੇ ਨਹੀਂ ਹਟਣਾ। ਤਾਂ ਬਸ ਫਿਰ ਉੱਥੋਂ ਦੇ ਫਿਰ ਸਿੱਧਾ ਹੀ ਬਹੁਤ ਘੱਟ ਲੋਕੀ ਨੇ ਜਿਹੜੇ ਕਿਸੇ ਲੈਵਲ ਤੇ ਪਹੁੰਚ ਕੇ ਆਪਣੀ ਜ਼ਿੰਮੇਵਾਰੀ ਸਮਝਦੇ, ਆਪਣੀ ਜ਼ਿੰਮੇਵਾਰੀ ਆਪਣੇ ਪਰਿਵਾਰ ਲਈ, ਆਪਣੀ ਜ਼ਿੰਮੇਵਾਰੀ ਕਮਿਊਨਿਟੀ ਲਈ ਤੇ ਦੇਸ਼ ਲਈ ਸਮਝਦੇ ਹੈਗੇ। ਠੀਕ ਹੈ, ਥੈਂਕ ਯੂ ਸੋ ਮਚ ਤੁਹਾਡੇ ਟਾਈਮ ਲਈ ਤੇ ਅਸੀਂ ਆਸ ਕਰਦੇ ਹਾਂ ਰਹਿੰਦੀ ਹੋਈ ਜ਼ਿੰਦਗੀ ਤੁਹਾਡੀ ਬਹੁਤ ਖੁਸ਼ਨੁਮਾ ਤੇ ਬਹੁਤ ਹੈਲਦੀ ਲਾਈਫ ਤੁਹਾਡੀ ਹੋਵੇ ਤੇ ਸਾਰੇ ਪਰਿਵਾਰ ਦੀ ਹੋਵੇ।
ਬਹੁਤ ਬਹੁਤ ਤੁਹਾਨੂੰ ਵਧਾਈਆਂ ਤੁਹਾਡੇ ਸਾਰੇ ਇਸ ਅਚੀਵਮੈਂਟ ਲਈ। Thank you, Baltej. Thank you very much. Thank you. God bless. Thank and you. may you have a successful career wherever you are. Thank you. God bless Thank you for doing this. I very much appreciate both of ਤੁਸੀਂ you. ਸਾਡੇ ਰੀਅਲ ਚੈਂਪੀਅਨ You are the real champion. You are one of the real champions of Canada. There's no two ways about it, folks. Right. And thank you for coming on our show. So, Thanks for watching. Yes, thanks. Thank you.